हाँ जी, सत श्रीकाल जी सारिया नूं। ते लो जी, स्वागत है जी अपने नवे वलॉग दे विच। ते जिहड़ा वलॉग है वह आपां स्टार्ट करना है, 8:30 दा टाइम है, ठीक है। ते जस्ट हुण जी आया मैं उत्ते, कल वाला वलॉग जिहड़ा मैं रात ही एडिट करके रात ही अपलोड करता ही, ते अज मैं सवेरे टाइम नाल पब्लिक करता। ते फिलहाल सीन इदां है कि मीह ते रुकिया होया मौके ते, पर मौसम हजे भी पूरा बदल हैगा, ठीक है, धुंद है ते मौसम अजे भी ठंडा है पूरा भी। ते इत्थे सिचुएशन वेख लो तुसी अपने सैटअप दी, ठीक है। जस्ट होना जी आया मैं उत्ते सवेर दा, ते आई हालात ने जिवें दे आ के रात छड्डे सी उवें दा ही होना मौके ते, ठीक है। ते आ ट्रैक्टर दी लाइट उवें ही पई है, ते वेहने आ जे मौसम ठीक रहा अज ट्रैक्टर की जी लाइट फिट करते हैं, नट कसना है, वायरिंग करनी, बस ज्यादा कोई काम है नहीं गा। उस तो अलावा एलों बाद भी जाना है, ठीक है, समान लिया थोड़ा जहा, तो गड्डी के फोग लैंप का भी कोई हल करना है। तो हूँ मैं वेखन दिया भी थोड़ी धुप निकले फिर ही जाइए, क्योंकि ठंड बहुत ज्यादा मोटरसाइकिल तो बहुत ठंड लगती, तो इस करके मैं घर ही रहन दिया अज आराम। मैं क्या भी बचो ठंड तो जिन्ना बच सकते हैं बचो। तो फिलहाल आप बाहर चलते हैं, बाहर की सिचुएशन थोड़ा मैं विखा, आख सकते हो तुम चारे पासे, ठीक है। धुंद हैगी है थोड़ी थोड़ी, भी इन्नी ज्यादा नहीं गई, नहीं तो इतने कई बार इन्नी धुंद हो जाती है कि आ कमरा है ना जिहड़ा यह भी नहीं वेखता सामने, इन्नी ज्यादा धुंद हो जाती, यानी इतों इतों तक ही वेखता, बस बहुत ज्यादा धुंद हो जाती कई कई बार। तो आते तो मैं कल वाले ब्लॉग च विखा ही दिता है, ज्यादा विखाने की लड़ नहीं हो ही है, इन्ना भी उतों पानी निकल गया, सारा पानी निकल गया। जो अज धुप लग जाती ना तो सारा थान सुक जूगा, सवेरे आप शूटिंग कर सकते हैं, इदा का कम है, ठीक है। शूटिंग तो हूँ भी कर सकते हैं, चिक्कड़ भी ट्रैक्टर भजा सकते हैं जो करनी हो शूट, बाकी मैं अजय दो दिन होर वेना वा, मिट्टी थोड़ी जी सुक दी है, क्योंकि ना चिक्कड़ से वीडियो शूट तो कर ली थी, बाद ट्रैक्टर तो मिट्टी लथ दी बहुत औखी है, ठीक है। तो ब्लॉग जो मैं DSLR तो ही शूट कर दिया वा, क्योंकि ना फोन मैं सवेर का यूज़ कर दिया, तो फोन हो गया डाउन, वो मैं चार्ज लाता है, उसमो तो मेरा जी नहीं किया शूट करना, क्योंकि उसमो तो वो क्वालिटी नहीं आँगी जी अपनी DSLR तो आँदी है, जी अपने फोन तो आँदी है, इस करके उसमो मैं बहुत ज़्यादा एमरजेंसी जिवें DSLR अपना शूटिंग तो लगा हुआ, फोन तो आप शूट नहीं कर सकते, उदों मैं उसमो यूज़ करना कदे कदे मूड हो, ठीक है। तो हूँ DSLR यूज़ करना एक मेन जिहड़ा मेरा मकसद मेन मकसद ये भी फोन च ना 4K च मैं शूट करदा, तो फोन 4K च एडिट नहीं कर पाउंदा, ठीक है। तो जे मैं 1080p च करदा फिर क्वालिटी नहीं वधिया आउंदी, ना DSLR है जिहड़ा 1080p च शूट करदा वीडियोज़, ठीक है। वैसे तो 4K च भी शूट कर देना, पर 4K च इन्ना क्रॉप कर देना, ठीक है, यानी कि हूँ जिवें मौके का कैमरा इत्थे मेरा, तो कैमरा उत्थे रहूगा पर इन्ना ही आऊगा शूट, यानी 4K च साइडा तो फोटो बहुत ज़्यादा क्रॉप हो जाती, 4K च फायदा भी नहीं इन्हें, तो 1080p बहुत वधिया क्वालिटी आती है। तो जो मेरा फोन है वो बहुत वधिया एडिट कर लेना 1080p कैमरे की फाइल, इस करके मैं हूँ कैमरे तो शूट कर रहा, क्योंकि घरें हाँ घर आराम आप शूट कर सकते हैं कैमरे तो, आउटडोर जाना बाहर जिमें जाना है, ठीक है, उदो ब्लॉगिंग नहीं होंगी कैमरे तो, एड्डा कैमरा आप बाजार से इदा लैके नहीं घूम सकते, ना ही मोटरसाइकिल से इदा शूट कर सकते हैं, इस करके घर हूँ मैं आ 2-3 दिन मैं लगता घर ब्लॉग रहने हैं, जिन्ना देर ठंड की उम्मीद है, मैं क्या चलो DSLR तो शूट करते हैं आप, ठीक है। तो फिलहाल चलो मिलता तुहानू थोड़े टाइम बाद, क्योंकि अजे तो दिन की शुरुआत ही हुई है, तो व्लॉग मैं बोल बोल के लम्मा कर देना इन्ना, तो शाम तक वेखो की बनता की कुछ करते हैं, ठीक है। तो उस तो अलावा ना सच मैं अज होर चीज़ करने की सोचन दिया, क्योंकि काफ़ी टाइम हो गया DSLR से आप 50mm लेंस नहीं यूज़ किया, जो अपना ब्लर वाला है, तो मेरे सलाह वो यूज़ करके ना अब फोटो फाटो खिंचा, तो इंस्टाग्राम लिए वीडियोज़ एक दिन शूट कर मैं ट्राई करदा, क्योंकि मैं पहला कभी शूट नहीं की DSLR तो वीडियो, तो इस करके मैं ट्राई कराँगा, ठीक है। तो गोपी ने भी सद भी अभी घर ही है, शायद स्कूले नहीं गया, तो पंगे लैके वेखांगे आप अज DSLR शूट करते हैं, ठीक है। तो क्वालिटी तुहानू पता लग जूगी बहुत जल्दी। चलो जी आप आ गए वापस, तो फिलहाल ना मसा ही तरले मिन्नत करके मैं गोपी नूं मनाया शूटिंग वास्ते, क्योंकि थले पढ़न गया ही स्कूले अज गया नहीं, कहिंदा मैं घरे पढ़ांगा, मैं क्या चल पढ़ ली तो पहला कम कर लीए आप। फिलहाल आ रहा अपना लेंस पिक्चर वेख लो तुसीं इहदा, तो यह 50mm का, तो लेंस इहदा मैं चेंज करना इहनू ला के, तो आ लाउना। लो मित्रों लेंस आप करता जे चेंज, वेख लो बिल्कुल छोटा जिहा लेंस है, पर इहदा कम नहीं गा छोटा, कम इहदा तगड़ा हुंदा है, ठीक है, वेखण च छोटा लगता, तो बहुत सिरा लेंस है। चलो लेने पंगे इहदे नाल। A few moments later मैं कहा सीगा शूटिंग करा दे,
ਇਧਰ ਤਾਰਕ ਮਹਿਤਾ ਚੱਲਣ ਦਿਆ ਮੈਂ ਕੈਮਰਾ ਵੀ ਉੱਥੇ ਰੱਖਦਾ ਹੁਣ ਲੱਗਦੇ ਹੱਥ ਮੈਂ ਕਿਹਾ ਮੈਂ ਵੀ ਰੋਟੀ ਖਾ ਹੀ ਲੈਣਾ ਉਹ ਤੋਂ ਬਾਅਦ ਫਿਰ ਪੰਗੇ ਲਾਂਗੇ ਆਪਾਂ ਚੱਲ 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 ਚੱਲੂ ਜੀ ਚੱਲ ਹੀ ਇਹ ਬਾਅਦ ਚੋਂ ਕੱਢਦਾ ਰਹੀ ਹੁਣ ਚੱਲ ਤੁਰ ਜਾ ਤੁਰ ਜਾ ਮੇਰਾ ਜੀ ਨੀ ਕਰਨਾ ਵੀਡੀਓ ਅਪਲੋਡ ਕਰਨ ਨੂੰ ਬਾਕੀ ਮੈਂ ਵੇਹਨਾ ਇਹਨੇ 10 ਵੀਡੀਓ ਸ਼ੂਟ ਕੀਤੀਆਂ ਹੁਣ ਟਰਾਈ ਕਰਾਂ ਉਹਨਾਂ 10 ਚੋਂ ਥੋੜੀਆਂ ਥੋੜੀਆਂ ਕਲਿੱਪਾਂ ਲੈ ਕੇ ਇੱਕ ਵੀਡੀਓ ਤੇ ਕਮ ਸੇ ਕਮ ਅਪਲੋਡ ਕਰਾਂ ਮੈਂ ਇੰਸਟਾ ਤੇ ਠੀਕ ਹੈ ਤੇ ਟਰਾਈ ਕਰਾਂਗਾ ਮੈਂ ਸ਼ੂਟ ਤੇ ਵਾਹਵਾ ਕੀਤੇ ਨੇ ਪਰ ਢੰਗ ਦਾ ਇੱਕ ਵੀ ਨਹੀਂ ਆਇਆ ਕਿਤੇ ਕੈਮਰਾ ਇਹਦੇ ਤੋਂ ਲੰਦਿਆ ਸੀਗਾ ਕਿਤੇ ਮੇਰੇ ਤੋਂ ਹੀ ਇੱਧਰ ਉੱਧਰ ਹੋਈ ਜਾਂਦਾ ਸੀ ਕੰਮ ਸਾਰਾ ਠੀਕ ਹੈ ਬਾਕੀ ਟਰਾਈ ਕੀਤਾ ਮੈਂ ਅਤੇ ਅੱਗੇ ਵੇਖਾਂਗੇ ਹੋਰ ਪੰਗੇ ਲਾਂਗੇ ਇੱਦਾਂ ਦੇ ਠੀਕ ਹੈ ਪਹਿਲਾਂ ਮੈਂ ਇੱਕ ਦੋ ਵੀਡੀਓ ਅਪਲੋਡ ਕਰਕੇ ਵੇਹਨਾ ਅਤੇ ਉਦੋਂ ਬਾਅਦ ਫਿਰ ਅੱਗੇ ਹੋਰ ਪੰਗੇ ਲਾਂਗੇ ਆਪਾਂ ਠੀਕ ਹੈ ਅਤੇ ਫਿਲਹਾਲ ਕੈਮਰਾ ਉਹ ਪਿਆ ਠੀਕ ਹੈ ਲੈਂਸ ਮੈਂ ਵੇਹਨਾ ਬਦਲਦਾ ਕਿਉਂਕਿ ਮੈਂ ਸ਼ੂਟਿੰਗ ਕਰਨੀ ਹੋਰ ਵੀ ਅਤੇ ਉਦੋਂ ਬਾਅਦ ਟਰੈਕਟਰ 'ਤੇ ਜੇ ਆਪਾਂ ਆਹ ਵੀ ਲਾਉਣਾ A few moments later. ਤੇ ਲੋ ਵੀ ਮਿੱਤਰੋ ਫਿਲਹਾਲ ਮੈਂ ਇੱਕ ਦੋ ਵੀਡੀਓ ਸੇਵ ਕੀਤੀਆਂ ਸੀ ਫੋਨ 'ਚ ਜਿਹੜੀਆਂ ਬਾਹਰ ਸ਼ੂਟ ਕੀਤੀਆਂ ਸੀ ਮੈਂ ਇੰਸਟਾ ਵਾਸਤੇ ਅਤੇ ਉਹਦੇ 'ਚੋਂ ਜਿਹੜੀ ਮੈਨੂੰ ਆਪਦੇ ਵੱਲੋਂ ਮੇਰੀ ਬੈਸਟ ਲੱਗੀ ਉਹ ਮੈਂ ਅਪਲੋਡ ਕਰਤੀ ਮਾੜੀ ਮੋਟੀ ਐਡੀਟਿੰਗ ਕਰਕੇ ਅਤੇ ਜਸਟ ਹੁਣੇ ਅਪਲੋਡ ਕਰਕੇ ਹਟਿਆ ਸੀਗਾ ਅਤੇ ਫਿਰ ਮੈਂ ਸੋਚਿਆ ਵੀ ਹੁਣ ਮੀਂਹ ਰੁਕਿਆ ਹੋਇਆ ਬਾਹਰ ਅਤੇ ਆਹ ਲਾਈਟ ਵਾਲਾ ਕੰਮ ਵੀ ਨਿਬੇੜ ਦਿੰਦੇ ਹਾਂ ਠੀਕ ਹੈ ਅਤੇ ਨਹੀਂ ਤਾਂ ਰਹਿੰਦਾ ਰਹਿ ਹੀ ਜਾਣਾ ਇਹਨੇ ਅਤੇ ਬਾਕੀ ਸਾਰਾ ਕੰਮ ਹੋਇਆ ਹੀ ਆ ਵਾਇਰਿੰਗ ਵੂਇਰਿੰਗ ਤਾਂ ਨਹੀਂ ਕਰ ਲਾਂ ਕੋਈ ਚੱਕਰ ਨਹੀਂ ਆ ਅਤੇ ਬਸ ਇਹਨੂੰ ਲੈ ਕੇ ਚੱਲਦਾ ਮੈਂ ਅਤੇ ਟਰੈਕਟਰ 'ਤੇ ਫਿੱਟ ਕਰਦਾ ਛੇਤੀ ਛੇਤੀ ਲਓ ਵੀ ਮਿੱਤਰੋ ਆਪਾਂ ਪਹੁੰਚ ਗਏ ਆਪਣੇ ਟਰੈਕਟਰ ਕੋਲ ਅਤੇ ਆ ਰਹੀ ਲਾਈਟ ਸਭ ਨਾਲੋਂ ਪਹਿਲਾਂ ਕੰਮ ਕਰਨਾ ਆਪਾਂ ਆਹ ਜਿਹੜਾ ਉਤਲਾ ਨਾਟ ਨਾ ਇਹਨੂੰ ਖੋਲ੍ਹਣਾ ਠੀਕ ਹੈ ਇਹਨੂੰ ਖੋਲ੍ਹ ਕੇ ਅਤੇ ਬਸ ਸਿੰਪਲੀ ਇਹਦੇ ਵਿੱਚ ਨਟ ਪਾ ਕੇ ਅਤੇ ਇਹਨੂੰ ਕੱਸ ਦੇਣਾ ਠੀਕ ਹੈ ਲੰਮਾ ਚੌੜਾ ਨਹੀਂ ਕੋਈ ਰੋਕਟ ਸਾਇੰਸ ਨਹੀਂ ਗੀ ਅਤੇ ਬਸ ਮੈਂ ਇਹਨੂੰ ਕੱਸ ਕੇ ਮਿਲਦਾ ਵਾਂ ਕਿਉਂਕਿ ਮੈਂ ਸਟੈਂਡ ਵਗੈਰਾ ਕੁਛ ਨਹੀਂ ਲਿਆਇਆ ਟਾਈਮ ਲੈਪਸ ਲੱਗਣਾ ਨਹੀਂ ਮੇਰੇ ਤੋਂ ਅਤੇ ਗੋਪੀ ਵੀ ਕੰਮ ਲੱਗਾ ਹੋਇਆ ਆਪਦੇ ਅਤੇ ਉਹਨੇ ਵੀ ਨਹੀਂ ਆਉਣਾ ਇਸ ਕਰਕੇ ਮੈਂ ਛੇਤੀ ਛੇਤੀ ਨਟ ਖੋਲ੍ਹ ਕੇ ਇਹਨੂੰ ਕੱਸ ਦੇਣਾ ਤੁਹਾਨੂੰ ਵਿਖਾ ਦੇਣਾ ਵਾਇਰਿੰਗ ਵੂਇਰਿੰਗ ਵੀ ਮੈਂ ਬਾਅਦ 'ਚੋਂ ਕਰ ਲਵਾਂਗਾ ਠੀਕ ਹੈ ਜੀ ਲਓ ਵੀ ਮਿੱਤਰੋ ਇੱਦਾਂ ਕਰਕੇ ਆਪਾਂ ਫੀਟਿੰਗ ਕਰਤੀ ਛੇਤੀ ਛੇਤੀ
ਬਾਹਰੋਂ ਤਾਰਾਂ ਤੂਰਾਂ ਟਪਾ ਤੀਆਂ ਨੇ, ਕਿਉਂਕਿ ਨਾ ਇਹਦੇ ਨਾਲ ਦੀ ਪੈਪ ਹੈਨੀ ਸੀ ਮੇਰੇ ਕੋਲ ਖਾਲੀ, ਉਹ ਲਿਆਉਣੀ ਪਊਗੀ ਫਿਰ ਇਹਦੀ ਸਹੀ ਵਾਇਰਿੰਗ ਹੋਊਗੀ। ਬਾਕੀ ਐਵੇਂ ਵੀ ਠੀਕ ਹੈ, ਪਤਾ ਨਹੀਂ ਲੱਗਦਾ ਕਾਲੇ ਰੰਗ ਦੀ ਤਾਰ ਹੈ। ਅਤੇ ਪਹਿਲਾਂ ਮੇਰੀ ਸਲਾਹ ਸੀਗੀ ਕਿ ਫਰੰਟ ਵਾਲੀ ਲਾਈਟ ਨਾਲ ਇਹਦੀ ਸਪਲਾਈ ਦਿੰਦੇ ਹਾਂ, ਠੀਕ ਹੈ, ਪਰ ਫਿਰ ਮੈਂ ਸੋਚਿਆ ਵੀ ਹੋ ਸਕਦਾ ਇਹਨੂੰ ਇਕੱਲੇ ਨੂੰ ਚਲਾਉਣਾ ਪੈ ਜਾਵੇ ਕਈ ਵਾਰੀ। ਅਤੇ ਇਹਦਾ ਇੱਕ ਅੱਡ ਬਟਨ ਹੀ ਲਾਤਾ ਮੈਂ, ਇੱਥੇ ਬਟਨ ਪਿਆ ਸੀ ਪਹਿਲਾਂ ਆਪਣਾ ਪੁਰਾਣਾ, ਅਤੇ ਉਹ ਬਟਨ ਮੈਂ ਇਹਦੇ 'ਤੇ ਕਰਤਾ। ਆਖੋ ਅਤੇ ਮੈਨੂੰ ਸਪੀਡ ਥੋੜ੍ਹੀ ਜਿਹੀ ਸਲੋ ਲੱਗਣ ਦੀ ਇਹਦੀ, ਪਤਾ ਨਹੀਂ ਕਦ ਤੋਂ ਲੱਗਣ ਦੀ ਇਹਦਾ ਮੈਨੂੰ ਵੀ ਨਹੀਂ ਪਤਾ ਹੋਣਾ। ਅਤੇ ਬਾਕੀ ਚਲੋ ਠੀਕ ਹੈ, ਓਕੇ ਦੀ ਰਿਪੋਰਟ ਹੈ। ਅਤੇ ਬਾਅਦ 'ਚ ਵੇਖਾਂਗੇ ਜੇ ਸਪੀਡ ਵਧਾਉਣੀ ਹੋਈ ਤਾਂ ਵੱਧ ਵੀ ਜਾਊਗੀ, ਕੋਈ ਚੱਕਰ ਨਹੀਂ ਗਾ। ਠੀਕ ਹੈ, ਫਿਲਹਾਲ ਇੱਕ ਵਾਰੀ ਐਵੇਂ ਚੱਲਣ ਦੇਣੇ, ਇਹਨੂੰ ਜ਼ਿਆਦਾ ਖਿਲਾਰਾ ਨਹੀਂ ਪਾਉਂਦੇ, ਇਹਨੂੰ ਖੋਲ੍ਹ ਦੇਣਗੇ। ਅਤੇ ਆ ਵੇਖ ਲਓ ਇੱਦਾਂ ਦਾ ਲੱਗਦਾ ਜੇ ਲੱਗਾ ਹੋਇਆ, ਅਤੇ ਤੁਹਾਨੂੰ ਮੈਂ ਥੱਲੋਂ ਦਾ ਵਿਊ ਵੀ ਵਿਖਾ ਦਿੰਦਾ। ਫਿਲਹਾਲ ਨੂੰ ਟਰੈਕਟਰ ਤੋਂ ਬਾਹਰ ਨਿਕਲਣਾ ਨੀਗਾ, ਕਿਉਂਕਿ ਪੱਲੀ ਪੁੱਲੀ ਪਾਈ ਹੋਈ ਹੈ। ਅਤੇ ਆ ਵੇਖ ਲਓ, ਠੀਕ ਹੈ, ਦਿਨ ਦਾ ਵਿਊ ਕੁਛ ਇੱਦਾਂ ਦਾ ਹੀ ਹੈ, ਬਾਕੀ ਠੀਕ ਹੈ, ਰਾਤ ਨੂੰ ਵੀ ਵਧੀਆ ਆਊਗਾ ਵਿਊ, ਓਕੇ ਆ। ਬਾਕੀ ਤਾਂ ਲਾਈਟਾਂ ਲੁਟਾਂ ਉਹ ਹੈ ਹੀ ਨੇ ਪਹਿਲਾਂ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ, ਉਸ ਤੋਂ ਇਲਾਵਾ ਹੋਰ ਕੁਛ ਨਹੀਂ ਲਾਇਆ ਨਵਾਂ ਅਜੇ। ਅਤੇ ਇੱਕ ਅੱਧੀ ਲਾਈਟ ਅਜੇ ਲਾਉਣੀ ਹੈ ਇਹਦੇ ਫਰੰਟ 'ਤੇ, ਠੀਕ ਹੈ, ਜਿਹੜੀ ਇਹਦੀ ਤੇਲ ਵਾਲੀ ਟੰਕੀ ਹੈ ਨਾ ਜਸਟ ਉਹਦੇ ਉੱਤੇ, ਅਤੇ ਉਹ ਵੀ ਵੇਖਾਂਗੇ, ਜਾਵਾਂਗੇ ਇਲਾਹਾਬਾਦ ਅਤੇ ਵੇਖਾਂਗੇ ਕੋਈ ਵਧੀਆ ਜੀ ਲਾਈਟ ਮਿਲ ਗਈ ਅਤੇ ਉਹ ਵੀ ਲਾਵਾਂਗੇ। ਫਿਲਹਾਲ ਆਹ ਲੱਗ ਚੁੱਕਿਆ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਠੀਕ ਹੈ ਜੀ, ਇਹ ਕੰਮ ਡਨ ਹੋ ਗਿਆ। ਅਤੇ ਟਾਈਮ ਅਜੇ 11:30 ਹੋਏ ਅਜੇ, ਅਜੇ ਤਾਂ ਵਾਹਵਾ ਟਾਈਮ ਪਿਆ। ਅਤੇ ਕੰਮ ਕਰਦੇ ਹਾਂ ਆਪਾਂ ਥੋੜ੍ਹਾ ਹੋਰ ਉੱਤੇ ਸੈਟਅਪ 'ਚ, ਅਤੇ ਇਹ ਰੱਜੀ ਹੋਈ ਹੈ ਬਸ, ਹੁਣ ਇਹਦੀ ਆਦਤ ਨਹੀਂ ਜਾਂਦੀ, ਇਹਨੂੰ ਇਹ ਪਹਿਲਾਂ ਬਰਫੀ ਖਾਂਦੀ ਰਹੀ ਹੈ, ਹੁਣ ਇਹਨੂੰ ਇਹ ਆ ਵੀ ਮੈਨੂੰ ਬਰਫੀ ਮਿਲੇ। ਪਰ ਐਵੇਂ ਰੋਜ਼ ਰੋਜ਼ ਬਰਫੀ ਨਹੀਂ ਖਵਾ ਸਕਦੇ, ਕਿਉਂਕਿ ਗਰਮ ਹੁੰਦਾ ਉਹ ਵੀ, ਜਗਾੜ ਖਰਾਬ ਕਰੂਗਾ ਇਹਨੂੰ, ਇਸ ਕਰਕੇ ਫਿਲਹਾਲ ਬੋਲਣ ਦਿਓ। ਅਤੇ ਬਾਕੀ ਆ ਵੀ ਓਕੇ ਆ, ਠੀਕ ਹੈ, ਇਹਨੂੰ ਬੰਦ ਕਰਦੇ ਹਾਂ, ਚੱਲਦੇ ਹਾਂ ਉੱਤੇ, ਸਮਾਨ ਵਗੈਰਾ ਲੈ ਜਾਣਾ ਮੈਂ, ਜਿਹੜਾ ਮੈਂ ਲੈ ਕੇ ਆਇਆ ਸੀਗਾ, ਵੇਖੋ ਨਟ ਨੁਟ ਖੋਲ੍ਹਣਾ ਅਤੇ ਸਮਾਨ ਲੈ ਕੇ ਆਇਆ ਸੀ ਮੈਂ, ਅਤੇ ਬਸ ਇਹ ਚੱਕਦਾ ਸਾਰਾ ਸਮਾਨ, ਅਤੇ ਚੱਲਦੇ ਹਾਂ ਆਪਾਂ ਉੱਤੇ, ਠੀਕ ਹੈ ਜੀ। 2000 years later. ਤੇ ਲਓ ਵੀ ਮਿੱਤਰੋ, ਆਪਾਂ ਆ ਗਏ ਹਾਂ ਵਾਪਸ, 4:30 ਦਾ ਟਾਈਮ ਹੋ ਗਿਆ, ਯਾਨੀ ਕਿ ਜਿਮ ਜਾਣ 'ਚ ਆਪਣਾ ਅੱਧਾ ਘੰਟਾ ਰਹਿ ਗਿਆ। ਅਤੇ ਬਾਹਰ ਮੌਸਮ ਓਕੇ ਆ, ਠੀਕ ਹੈ, ਧੁੱਪ ਨਿਕਲੀ ਹੋਈ ਹੈ ਵੈਸੇ ਤਾਂ ਥੋੜ੍ਹੀ ਨਿਕਲੀ, ਪਰ ਕੋਈ ਚੱਕਰ ਨਹੀਂ, ਚਲਾ ਲਾਂਗੇ, ਇੰਨੀ ਕੁ ਨਾ ਸਾਰ ਲਾਂਗੇ ਆਪਾਂ। ਅਤੇ ਬਸ ਹੁਣ ਕੋਈ 10 ਮਿੰਟਾਂ 'ਚ ਤੁਰਦੇ ਆਪਾਂ ਜਿਮ ਵਾਸਤੇ। ਅਤੇ ਜਾਣ ਤੋਂ ਪਹਿਲਾਂ ਨਾ ਆਪਣੇ ਇੱਕ ਟਰੈਕਟਰ 'ਚ ਕੁਛ ਚੇਂਜਸ ਕਰਨੇ ਸੀ, ਉਹਦੇ ਲਈ ਨਵੇਂ ਟਾਇਰ ਪ੍ਰਿੰਟ ਕਰਨੇ ਸੀਗੇ। ਅਤੇ ਮੈਂ ਕਿਹਾ ਚਲੋ ਇੱਕ ਟਾਇਰ ਪ੍ਰਿੰਟ ਕਰਨਾ ਲਾ ਦਿੰਦਾ, ਕਿਉਂਕਿ 5 ਘੰਟਿਆਂ 'ਚ ਇੱਕ ਪ੍ਰਿੰਟ ਹੋਣਾ, ਅਤੇ ਉਹਨੇ ਚਿਰ ਮੈਂ ਜਿਮ ਤੋਂ ਆਈ ਜਾਣਾ ਆਰਾਮ ਨਾਲ। ਅਤੇ ਟਰੈਕਟਰ ਕਿਹੜਾ ਹੈ ਉਹ ਤੁਹਾਨੂੰ ਅੱਗੇ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ, ਫਿਲਹਾਲ ਕੰਮ ਸਟਾਰਟ ਹੋ ਚੁੱਕਿਆ, ਠੀਕ ਹੈ। ਅਤੇ ਆਹ ਟਾਈਮ ਤੁਸੀਂ ਵੇਖ ਲਓ, 10 ਮਿੰਟ ਹੋ ਗਿਆ ਪ੍ਰਿੰਟ ਕਰਦੇ ਨੂੰ, ਠੀਕ ਹੈ, 5 ਘੰਟੇ ਲੱਗਣੇ ਆਰਾਮ ਨਾਲ ਪ੍ਰਿੰਟ ਹੋ ਜੂ। ਮੈਂ ਕਿਹਾ ਚੱਲ ਜਿਮ ਜਾਣ ਤੋਂ ਪਹਿਲਾਂ ਇੱਕ ਵਾਰੀ ਬਾਹਰ ਦਾ ਸੀਨ ਦੇਖ ਲਾਂ, ਨਾਲੇ ਮੈਂ ਆਪ ਵੇਖ ਲਾਂ, ਨਾਲੇ ਤੁਹਾਨੂੰ ਵਿਖਾ ਦਾਂ। ਅਤੇ ਸੁੱਕ ਕਿੱਥੇ ਗਈ ਹੈ ਮਿੱਟੀ, ਪਰ ਹਜੇ ਵੀ ਗਿੱਲੀ ਹੈਗੀ ਹੈ, ਯਾਨੀ ਕਿ ਪੂਰੀ ਨਹੀਂ ਸੁੱਕੀ ਚੰਗੀ ਤਰ੍ਹਾਂ, ਪਾਣੀ ਸਾਰਾ ਉੱਡ ਗਿਆ। ਅਤੇ ਜੇ ਕੱਲ੍ਹ ਵੀ ਧੁੱਪ ਲੱਗ ਗਈ ਇੱਦਾਂ ਦੀ, ਅਤੇ ਫਿਰ ਤਾਂ ਥਾਂ ਸਾਰਾ ਓਕੇ ਹੋ ਜੂਗਾ, ਅਤੇ ਇੱਥੇ ਆਪਾਂ ਸ਼ੂਟਿੰਗ ਕੰਟੀਨਿਊ ਕਰ ਸਕਾਂਗੇ। ਪਰ ਉਹ ਥਾਂ ਆਪਣਾ ਤਿਆਰ ਹੈ ਟੋਚਣ ਵਾਲਾ, ਅਤੇ ਜੇ ਆਹ ਤਿਆਰ ਨਾ ਹੋਇਆ ਕੱਲ੍ਹ, ਤਾਂ ਆਪਾਂ ਉਸੇ ਜਿਵੇਂ ਗਿੱਲੀ ਮਿੱਟੀ 'ਚ ਟੋਚਣ ਕਰਾ ਲਾਂਗੇ ਆਪਣੇ ਟਰੇਟਰਾਂ ਦੇ, ਟਰੇਟਰ ਸੋਚ ਲਾਂਗੇ ਕਿਹੜਾ ਕਰਾਉਣਾ। ਜੇ ਆਪਾਂ ਪੱਕੇ ਟਰੈਕ 'ਤੇ ਕਰਾਉਣਾ, ਫਿਰ ਤਾਂ ਟਰੈਕ ਜਿਵੇਂ ਪੂਰਾ ਪੱਕਾ ਪਿਆ ਹੀ, ਉਹਨੂੰ ਤਾਂ ਮਿੱਟੀ ਮੁੱਟੀ ਦੀ ਕੋਈ ਦਿੱਕਤ ਨਹੀਂ, ਗਿੱਲਾ ਹੋਵੇ ਭਾਵੇਂ ਸੁੱਕਾ ਹੋਵੇ, ਉੱਥੇ ਤਾਂ ਹੋ ਜਾਣੇ ਟੋਚਣ। ਜੇ ਉਹ ਮਿੱਟੀ 'ਚ ਕਰਨੇ ਪਏ, ਫਿਰ ਵੀ ਆਪਾਂ ਗਿੱਲੀ ਮਿੱਟੀ ਦੀ ਟੋਚਣ ਕਰਾ ਕੇ ਵੇਖਾਂਗੇ, ਠੀਕ ਹੈ। ਅਤੇ ਜੇ ਆਹ ਥਾਂ ਬਣ ਗਿਆ ਸ਼ੂਟ ਕਰਨ ਜੋਗਾ ਕੱਲ੍ਹ ਨੂੰ, ਅਤੇ ਕੱਲ੍ਹ ਇੱਥੇ ਸ਼ੂਟ ਕਰ ਲਾਂਗੇ। ਬਸ ਹੁਣ ਚੱਲਦੇ ਆਪਾਂ ਜਿਮ, ਅਤੇ ਮੈਂ ਟਰਾਈ ਕਰਦਾ ਜਿਮ ਦੇ ਸ਼ੋਟ, ਜੇ ਲਏ ਠੀਕ ਹੈ, ਨਹੀਂ ਤਾਂ ਤੁਹਾਨੂੰ ਆ ਕੇ ਮਿਲਾਂ ਮੈਂ, ਠੀਕ ਹੈ ਜੀ। ਲੱਗਦਾ ਮੈਨੂੰ 2-2.5 ਮਹੀਨੇ ਹੋ ਗਏ ਲਗਾਤਾਰ ਜਾਂਦੇ ਹਨ, ਇੱਕ ਦਿਨ ਦੀ ਛੁੱਟੀ ਨਹੀਂ ਮਾਰੀ, ਸਿਰਫ ਕੱਲ੍ਹ ਮੀਂਹ ਕਰਕੇ ਛੁੱਟੀ ਮਾਰਨੀ ਪਈ ਹੈ, ਕਿ ਕੋਈ ਚੱਕਰ ਨਹੀਂ ਗਾ, ਕਰਾਂਗੇ। ਪਹੁੰਚ ਕੇ ਹਜੇ ਤਾਂ ਕੋਈ ਵੀ ਨਹੀਂ ਆਇਆ, 1-2 ਜਣੇ ਆਏ ਬਸ।
ਅੱਜ ਖਾਲੀ ਕਿਵੇਂ ਅੱਜ ਗਾਰਡ ਖਾਲੀ ਕਿਵੇਂ मैं थले शूट कर ही लेना वा तुहानू पता लग जूगा रात का टाइम है स्पीड ठीक है पहला मैं लगता सी स्लो है पर नहीं इनी ही हुंदी इहदी स्पीड नॉर्मली वधिया लगदी है ठीक है मैं दूजिया लाइटा भी जगाना क्योंकि काफी टाइम हो गया ट्रैक्टर दी लाइटा नहीं जगाई क्योंकि चलाना तो हूँ आम टाइम है नहीं गा चला रहना देने खड़े ही इतने मैं बस लाइटा लुटा ही जगा के वेख लेना वा भी मेरिया लाइया सारिया लाइटा सही चलन दी वैसे तो पिछली लाइट भी जगती पर मैं नहीं जगई क्योंकि जो जग पी फिर इन्हों कोई लाइट नहीं विखनी उनका चानण बहुत है तो लो जी आगा सिस्टम ਤੇ ਚੱਲਦੇ ਆਪਾਂ ਉੱਤੇ ਸੈਟਅਪ 'ਚ ਪ੍ਰਿੰਟਰ ਆਪਣਾ ਚੱਲਣ ਦਿਆ ਟਾਇਰ ਵੇਨੇ ਆ ਤੇ ਫਿਰ ਵਲੌਗ ਐਂਡ ਕਰਦੇ ਆ ਆਪਣਾ ਤੇ ਇੱਧਰ ਪ੍ਰਿੰਟਰ ਵੇਖ ਲਓ ਤੁਸੀਂ ਅਜੇ ਚੱਲਣ ਦਿਆ ਹੈ ਤੇ 62% ਜਿਹੜਾ ਪ੍ਰਿੰਟ ਹੋ ਚੁੱਕਾ ਟਾਇਰ ਆਪਣਾ ਇਹ ਪ੍ਰਿੰਟ ਹੋ ਜਾਂਦਾ ਟਾਇਰ ਉਸ ਤੋਂ ਬਾਅਦ ਜਿਹੜਾ ਨੈਕਸਟ ਟਾਇਰ ਉਹ ਆਪਾਂ ਪ੍ਰਿੰਟ ਕਰਨਾ ਲਾ ਦਾਂਗੇ ਤੇ ਬਹੁਤ ਜਲਦੀ ਚੇਂਜ ਕਰ ਦਾਂਗੇ ਕਿ ਟਰੈਕਟਰ 'ਚ ਟਰੈਕਟਰ ਦਾ ਤੁਸੀਂ ਗੈਸ ਕਰ ਲਓ ਕਿਹੜੇ ਟਰੈਕਟਰ ਦੇ ਟਾਇਰ ਆਪਾਂ ਚੇਂਜ ਕਰਨੇ ਨੇ ਤੇ ਉਹ ਅੱਗੇ ਆਉਣਾ ਟਾਈਮ 'ਚ ਤੁਹਾਨੂੰ ਪਤਾ ਲੱਗ ਜੂਗਾ ਠੀਕ ਹੈ ਜੀ ਤੇ ਵਲੌਗ ਆਪਣਾ ਇੱਥੋਂ ਤੱਕ ਹੀ ਸੀਗਾ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਜਿਹੜੇ ਵੀਰ ਚੈਨਲ ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਜੀ ਸਵੇਰੇ ਨਵੇਂ ਵਲੌਗ ਦੇ ਨਾਲ ਓਕੇ ਬਾਏ ਟਾਟਾ।